प्राइम एशिया टीवी के साडे सारे परिवारक मैंबरों का बहुत बहुत स्वागत। मैं तुहाडी अपनी राजवीर कौर जौहल। गल्लां चो गल दे विच अज असी जिस टॉपिक ते गल करन जा रहे हां, वो कैनेडा दे विच बच्चियां नू अपनी चपेट दे विच लै रहा एक वायरस RSV। अक्सर असी गल करदे हां कि जदों मदरस वर्किंग होंदियां ने ते बच्चियां दी ते फिकर, वैसे चाहे हाउसवाइफ्स होण या कम्मां ते जांदियां साडियां मदरस होण, बच्चियां दी फिकर ऑफकोर्स सारियां मदरस नू हुंदी आ। पर ये एक इहो जिहा वायरस आ जिहड़ा कैनेडा दे विच फैलिया होया ते बहुत सारे बच्चियां नू अपनी चपेट दे विच लै रहा। RSV वायरस का नाम रेस्पीरेटरी, जिहड़ा कि बच्चियां दे लंग्स दे उत्ते अफैक्ट करदा। जे असीं पंजाब दे नाल कंपेयर करिए ते पंजाब दे विच सर्दियां दे मौसम दे विच अक्सर बच्चियां नूं छाती दे विच साह लैण दे विच या छाती दे विच कफ, कोल्ड या फ्लू दी प्रॉब्लम आ जांदी सी, पर क्योंकि उत्थे ठंड इन्नी ज़्यादा नहीं पैंदी जिन्नी कि इन्हां बाहरले मुल्कां च पैंदी है, जिथे -30 या -40 टैंपरेचर दे विच बच्चियां दी जिहड़ी लंग्स या छाती आ जिहड़ी ओह जाम हो जांदी आ। सो RSV वायरस इस बार कैनेडा दे विच बेहद फैलिया होया ते बच्चियां अपनी चपेट के लै रहा। छोटे जोड़े बच्चे है 2 साल या 2 साल तो लैके 5-6 साल तक की उम्र के बच्चों कई बार डॉक्टर पफर इतने दसते हैं कि पफर लै लेना चाहिए बच्चे जो सह की प्रॉब्लम आती है। पर जे RSV वायरस हो जाता ये की कारण ने, किमें असी ये सिमटम्स तो जज कर सकते हैं, तो की ये सल्यूशन होने चाहिए है, ये बारे असी गलबात करा। पिछे जी एक लेटैसट खबर सामने आई सी सिमको द एक मदर जिन्हें बच्चे एकदम अचानक जोड़ा है सह लेना औखा हो गया। बच्चा कुछ खा पी भी नहीं रहा सी, जदों फैमिली डॉक्टर कोल गए तो बच्चे नूं टैनेनॉल एडवल कॉमन जिहड़ी हैगी आ दवाई इत्थे अक्सर चलदी आ उह दे के भेज दिता। बच्चे दी मदर दे कहण दे मुताबिक कि 4 साल दा उह बच्चा बिल्कुल कुछ खा पी नहीं रहा सी। पहलां उहनूं किंगस्टन हैमिल्टन दे हॉस्पिटल च नेड़े लिजाया जांदा सी, पर क्योंकि इस बार हॉस्पिटल सारा भरिया होया सी, हॉस्पिटल दे सारे बैड फुल सी, सो मदर ने एमरजेंसी दे विच 911 कॉल कीती ते बच्चे नू किंगस्टन दे हॉस्पिटल च लजाया गया 350 किलोमीटर घर तो दूर, जिथे जाके मदर ने स्पैशल डॉक्टर्स दा नर्सिस दा धन्नवाद कीता जिन्हां ने इस बच्चे नू बचा लिया। ते इस बच्चे नू सेप्सिस फ्लू कहा। सो कैनेडा दे विच कई तरह के वायरस हर साल फैलते हैं, डॉक्टर भी फ्लू शॉट्स की गल करते हैं कि तुहानू फ्लू शॉट्स या बच्चे की रेगूलर चैकअप होनी जरूरी आ। पर किस तरह इस बार RSV का जिहड़ा हैगा प्रकोप फैलिया होया, ये हमेशा इतों के अंकड़िया के हिसाब न जज किया जाता कि इस बार कि फ्लू जोड़ा है ज़्यादा चपेट के लै रहा। सो जे जे बच्चे आ उन्होंने जो लंग्स के प्रॉब्लम होने लग जाती है, सह लैण प्रॉब्लम हो जाती है, सो उदों मदरस न चुकन्ने होने की लड़ आ, ये RSV दे लक्षण हो सकते हैं। सो कई बार असी कन्फ्यूज हो जाने क्योंकि 2020 दे विच कोविड दे विचों असी लंघ के जा चुके हैं, कोविड दे विच असी अक्सर 2020 दे विच और 2021 दे विच असी अक्सर अपने बच्चों मास्क पा के स्कूल भेजा हैगा। बच्चों का इम्यून सिस्टम दूजे बच्चों तो छेती बहुत छेती कैच कर लैंदा। सो छोटे बच्चे तुसी आप इमेजिन कर सकते हो कि जो बच्चा कुछ भी खा नहीं रहा, कोई फ्लूड उहदे अंदर नहीं जा रहा, बच्चे नूं साह नहीं आ रहा, तो किस तरह की कंडीशन दे विच मदरस इत्थे लंघदियां होणगियां। फैमिली डॉक्टर कोल लैके जांदे आ तां डॉक्टर्स जे बच्चे नूं बेहद जरूरत आ तां ऑक्सीजन भी प्रोवाइड करदे आ, पर अक्सर ये मदरस जिहड़ियां भी बाहरले मुल्कां च ठंडे मुल्कां च बैठिया हुई मदरस आ, वो चंगी तरह समझ सकदियां होणगियां कि बच्चे नूं पफर इत्थे दित्ते जांदे आ। छोटे बच्चों असीं पंजाब च अक्सर कह दिंदे सी वी साह की बीमारी आ जिहड़ी ओह नहीं होनी चाहीदी, पर ये साह की बीमारी इन्हां मुल्कां दे विच छोटे बच्चों नूं वायरस के रूप च क्यों ज़्यादा आ रही है, क्योंकि ये मुल्क बेहद ठंडे मुल्क ने। पंजाब दे विच मदरस की करदियां सी जे बच्चे नूं कोल्ड काफ़ी या फ्लू हो गया तो लोगड़ गर्म करके बच्चे की छाती के उत्ते रख दिंदियां सी या विक्स वेपोरा बुला के बच्चे नूं साह सौखा दवाया जांदा सी, पर इन्हां मुल्कां दे विच एक कंजेशन छाती की जिहड़ी है कोल्ड कफ इन्नी सीवियर हुंदी आ कि बच्चे नूं साह नहीं आ रहा हुंदा। सो मदरस नूं ये चीज़ बहुत पहले ही समझ लेनी चाहिए है कि कड़ियाँ प्रिकॉशनस रखे जा सकते हैं जिन्हां नाल उन्हां नूं इस इतों तक की नौबत आवे ही ना। सो जे ओंटारियो की गल करिए ओंटारियो दे विच हॉस्पिटल्स आ जिहड़े ओ RSV वायरस के बच्चों के केसों के नाल भरे हुए हैं।
ਨਾਲ ਹੀ ਜੇ ਟੈਨਨੋਲ ਜਾਂ ਐਡਵਲ ਦੀ ਸ਼ੋਰਟੇਜ ਦੀ ਗੱਲ ਕਰੀਏ ਤਾਂ ਮਦਰਸ ਨੂੰ ਇੱਕ ਫਾਰਮੈਸੀ ਤੋਂ ਲੈ ਕੇ ਦੂਜੀ ਫਾਰਮੈਸੀ 'ਤੇ ਲਗਾਤਾਰ ਦੌੜ ਲਗਾਉਣੀ ਪੈ ਰਹੀ ਹੈ। ਟੈਨਨੋਲ ਵੀ ਮੁੱਕੀ ਹੋਈ ਹੈ, ਐਡਵਲ ਵੀ ਮੁੱਕੀ ਹੋਈ ਆ, ਕੋਲਡ ਕਫ ਦੀਆਂ ਮੈਡੀਸਨਸ, ਇੱਥੋਂ ਤੱਕ ਸ਼ੋਰਟੇਜ ਆਈ ਕਿ ਵੱਡਿਆਂ ਦੀ ਦਵਾਈ ਨੂੰ ਛੋਟੀ ਡੋਜ਼ ਦੇ ਵਿੱਚ ਬੱਚਿਆਂ ਨੂੰ ਦੇਣ ਦੀ ਸਲਾਹ ਵੀ ਦਿੱਤੀ ਗਈ। ਸਿੱਖ ਕਿਡਜ਼ ਟੋਰੋਂਟੋ ਦੇ ਵਿੱਚ ਕੇਸ ਇੰਨੇ ਵੱਧ ਚੁੱਕੇ ਸੀ ਕਿ ਕਈ ਸਰਜਰੀਆਂ ਨੂੰ ਟਾਲਣਾ ਪਿਆ, ਕਈ ਸਰਜਰੀਜ਼ ਉੱਥੇ ਟਾਲੀਆਂ ਗਈਆਂ ਕਿਉਂਕਿ ਆਰ ਐੱਸ ਵੀ ਦੇ ਕੇਸ ਇੰਨੇ ਜ਼ਿਆਦਾ ਵੱਧ ਸੀ ਕਿ ਸਰਜਰੀ ਟਾਲ ਕੇ, ਸਰਜਰੀਜ਼ ਟਾਲ ਕੇ, ਜਿਹੜੀਆਂ ਰੈਗੂਲਰ ਸਰਜਰੀਆਂ ਹੁੰਦੀਆਂ ਸੀ ਉਹਨਾਂ ਨੂੰ ਟਾਲ ਕੇ ਸਾਰੇ ਸਟਾਫ ਨੂੰ ਬੱਚਿਆਂ ਦੀ ਆਰ ਐੱਸ ਵੀ ਵਾਇਰਸ ਫਲੂ ਦੇ ਉੱਤੇ ਧਿਆਨ ਦੇ ਕੇ ਬੱਚਿਆਂ ਦੀ ਟੇਕ ਕੇਅਰ ਦੀ ਜ਼ਿੰਮੇਵਾਰੀ ਲਈ ਗਈ ਹੈ। ਓਨਟਾਰੀਓ ਦੇ ਸਾਰੇ ਹੋਸਪਿਟਲਸ ਦੇ ਵਿੱਚ, ਬੱਚਿਆਂ ਦੇ ਹੋਸਪਿਟਲਾਂ ਦੇ ਵਿੱਚ ਬੈੱਡ ਜਿਹੜੇ ਹੈਗੇ ਆ ਫੁੱਲ ਆ। ਆਰ ਐੱਸ ਵੀ ਵਾਇਰਸ ਕਿਉਂ ਹੋ ਜਾਂਦਾ, ਕੀ ਕਿਵੇਂ ਅਸੀਂ ਇਹਦੇ ਤੋਂ ਬਚ ਸਕਦੇ ਹਾਂ? ਇਸ ਤੋਂ ਇਲਾਵਾ ਇਹ ਵੀ ਸਾਨੂੰ ਸਮਝਣ ਦੀ ਜ਼ਰੂਰਤ ਆ ਕਿ ਕੋਵਿਡ ਜਾਂ ਆਰ ਐੱਸ ਵੀ ਜਾਂ ਸਿੰਪਲ ਜਿਹੜਾ ਫਲੂ ਆ ਉਹਦੇ 'ਚ ਕੀ ਡਿਫਰੈਂਸ ਆ। ਅਸੀਂ ਅਕਸਰ ਕਹਿੰਦੇ ਹਾਂ ਕਿ ਬੱਚੇ ਨੂੰ ਕੋਲਡ ਕਫ ਹੋ ਗਈ ਆ ਅਤੇ ਟੈਨਨੋਲ ਐਡਵਲ ਨਾਲ ਠੀਕ ਹੋ ਜੂਗੀ, ਪਰ ਇਹ ਵਾਇਰਸ ਇੰਨਾ ਕੁ ਜ਼ਿਆਦਾ ਬੱਚੇ ਦੇ ਸਿੰਪਟਮਸ ਇੰਨੇ ਕੁ ਵਰਸ ਕਰ ਦਿੰਦਾ ਕਿ ਮਦਰਸ ਨੂੰ ਪਹਿਲਾਂ ਹੀ ਪ੍ਰੀਕੋਸ਼ਨ ਲੈਣ ਦੀ ਜ਼ਰੂਰਤ ਹੈ। ਇਹਦੇ 'ਚ ਬਹੁਤ ਸਾਰੇ ਹੈਲਥ ਐਕਸਪਰਟਸ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਰੈਗੂਲਰ ਚੈੱਕਅਪ ਹੋਣੀ ਬੇਹੱਦ ਜ਼ਰੂਰੀ ਆ ਬੱਚਿਆਂ ਦੀ। ਤੁਸੀਂ ਰੈਗੂਲਰ, ਕਿਉਂਕਿ ਵਿੰਟਰ ਜਦੋਂ ਹੀ ਸ਼ੁਰੂ ਹੋ ਜਾਂਦੀ ਹੈ, ਇੱਥੇ ਬੱਚਿਆਂ ਦੇ ਜੇ ਕੱਪੜਿਆਂ ਦੀ ਵੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚੋਂ ਇਹ ਮਦਰਸ ਨੂੰ ਸਪੈਸ਼ਲ ਈਮੇਲਸ ਆਉਂਦੀਆਂ ਨੇ ਕਿ ਤੁਸੀਂ ਆਪਣੇ ਬੱਚਿਆਂ ਦੇ ਕੱਪੜੇ ਆ ਜਿਹੜੇ ਉਹ ਲੇਅਰਸ 'ਚ ਪਾਉਣੇ ਆ। ਉਹਦਾ ਰੀਜ਼ਨ ਵੀ ਇਹੀ ਆ ਕਿਉਂਕਿ ਇੰਨੇ ਮਾਈਨਸ ਟੈਂਪਰੇਚਰ ਦੇ ਵਿੱਚ ਬੱਚਿਆਂ ਨੂੰ ਜੇ ਲੰਗਸ ਦੀ ਪ੍ਰੋਬਲਮ ਹੋ ਜਾਵੇ ਤਾਂ ਉਹ ਇੰਨੀ ਕੁ ਜ਼ਿਆਦਾ ਵਰਸ ਹੋ ਜਾਂਦੀ ਆ ਕਿ ਕਈ ਵਾਰੀ ਸਕੂਲਸ ਦੇ ਵਿੱਚ ਵੀ ਬੱਚਿਆਂ ਨੂੰ ਜਾ ਕੇ ਪਫਰ ਦੇਣੇ ਪੈਂਦੇ ਆ, ਜਾਂ ਨਰਸ ਸਪੈਸ਼ਲ ਆਉਂਦੀ ਆ ਜਿਹੜੀ ਬੱਚਿਆਂ ਨੂੰ ਪਫਰ ਦਿੰਦੀ ਆ ਕਿਉਂਕਿ ਬੱਚੇ ਨੂੰ ਸਾਹ ਲੈਣ 'ਚ ਪ੍ਰੋਬਲਮ ਹੁੰਦੀ ਆ। ਬੱਚਿਆਂ ਦੇ ਕੱਪੜੇ ਇੱਥੇ ਲੇਅਰਸ 'ਚ ਕਿਉਂ ਪਵਾਏ ਜਾਂਦੇ ਨੇ? ਉਹਦਾ ਕਾਰਨ ਇਹੀ ਆ ਕਿ ਇੰਨੀ ਜ਼ਿਆਦਾ ਸਨੋਅ ਦੇ ਵਿੱਚ ਅਕਸਰ ਜਿਹੜੇ ਸਕੂਲ ਦੇ ਟੀਚਰਸ ਨੇ ਜਾਂ ਸਕੂਲ ਦਾ ਸਟਾਫ ਆ ਉਹਨਾਂ ਦੀ ਇਹ ਤਰਜੀਹ ਹੁੰਦੀ ਆ ਕਿ ਬੱਚਿਆਂ ਨੂੰ ਇੱਥੋਂ ਦੇ ਵੈਦਰ ਦੇ ਫਰੈਂਡਲੀ ਬਣਾਇਆ ਜਾਵੇ। ਇਸੇ ਲਈ ਉਹ ਮਦਰਸ ਨੂੰ ਕਹਿੰਦੇ ਆ ਕਿ ਬੱਚਿਆਂ ਨੂੰ ਲੇਅਰਸ 'ਚ ਕੱਪੜੇ ਪਾਓ, ਪਹਿਲਾਂ ਵਾਰਮਰ ਪਾਓ, ਫਿਰ ਉਸ ਤੋਂ ਬਾਅਦ ਸ਼ਰਟ ਪਾਓ, ਜਾਂ ਉਸ ਤੋਂ ਬਾਅਦ ਸਵੈਟਰ ਪਾਓ, ਉਸ ਤੋਂ ਬਾਅਦ ਥੱਲੇ ਵੀ ਤੁਸੀਂ ਬੱਚੇ ਦੇ ਜੇ ਤੁਸੀਂ ਕੱਪੜੇ ਪਾਉਂਦੇ ਹੋ ਪੈਂਟ ਦੇ ਨੀਚੇ ਦੋ ਲੇਅਰਸ 'ਚ ਪਜਾਮੀਆਂ ਪਾਉਣ ਨੂੰ ਕਹਿੰਦੇ ਆ, ਫਿਰ ਪੈਂਟ, ਉਸ ਤੋਂ ਬਾਅਦ ਸਨੋ ਪੈਂਟ, ਤਾਂ ਕਿ ਬੱਚੇ ਦੀ ਬੋਡੀ ਆ ਜਿਹੜੀ, ਕਿਉਂਕਿ ਬੱਚੇ ਦੀ ਇਮਿਊਨ ਸਿਸਟਮ ਇੰਨਾ ਜ਼ਿਆਦਾ ਨਹੀਂ ਹੁੰਦਾ, ਉਹ ਛੇਤੀ ਠੰਡ ਦੇ ਵਿੱਚ ਕੋਲਡ ਕਫ ਤਾਂ ਅਕਸਰ ਆਮ ਬੱਚਿਆਂ ਨੂੰ ਹੋ ਜਾਂਦੀ ਹੈ। ਸੋ ਆਰ ਐੱਸ ਵੀ ਫਲੂ ਦੇ ਇੰਨੇ ਜ਼ਿਆਦਾ ਕੇਸਾਂ ਦੇ ਵਿੱਚ ਮਦਰਸ ਮਾਪਿਆਂ ਜਿਹੜੇ ਉਹਨਾਂ ਨੂੰ ਡਾਕਟਰਸ, ਕਿਉਂਕਿ ਡਾਕਟਰਸ ਮਿਲ ਨਹੀਂ ਰਹੇ, ਇੰਨੇ ਹੋਸਪਿਟਲਸ ਭਰੇ ਹੋਏ ਨੇ, ਅਸੀਂ ਕਈ ਵਾਰੀ ਕਨਫਿਊਜ਼ ਹੋ ਜਾਂਦੇ ਹਾਂ ਕਿ ਬੱਚੇ ਨੂੰ ਕਿਤੇ ਕੋਵਿਡ ਤਾਂ ਨਹੀਂ ਆ, ਕਿਉਂਕਿ ਕੋਵਿਡ ਦੇ ਵਿੱਚੋਂ ਅਸੀਂ ਲੰਘੇ ਹਾਂ। ਸੋ ਕੋਵਿਡ, ਆਰ ਐੱਸ ਵੀ ਅਤੇ ਇਨਫਲੂਐਂਜ਼ਾ ਦੇ ਵਿੱਚ ਕੀ ਫਰਕ ਆ, ਆਮ ਕੋਲਡ ਕਫ ਦੇ ਵਿੱਚ ਕੀ ਫਰਕ ਆ, ਇਹਦੇ ਬਾਰੇ 'ਚ ਅਸੀਂ ਗੱਲਬਾਤ ਕਰਾਂਗੇ। ਸੋ ਜੇ ਆਮ ਕੋਲਡ ਫਲੂ ਬੱਚੇ ਨੂੰ ਹੁੰਦਾ ਤਾਂ ਸਾਨੂੰ ਪਤਾ ਕਿ ਬੱਚੇ ਨੂੰ ਸਿਰਫ ਬੱਚੇ ਦਾ ਨੱਕ ਵਹਿ ਰਿਹਾ ਜਾਂ ਬੱਚੇ ਦੀ ਛਾਤੀ 'ਚ ਥੋੜ੍ਹੀ ਬਹੁਤ ਪ੍ਰੋਬਲਮ ਆ, ਕੋਲਡ ਆ, ਕਫ ਆ, ਪਰ ਜਦੋਂ ਹੀ ਤੁਹਾਨੂੰ ਲੱਗਦਾ ਕਿ ਬੱਚੇ ਨੂੰ ਬਰੀਦਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਬੱਚੇ ਨੂੰ ਸਾਹ ਨਹੀਂ ਆ ਰਿਹਾ, ਤਾਂ ਤੁਹਾਨੂੰ ਡਾਕਟਰੀ ਸਹਾਇਤਾ ਦੀ ਜ਼ਰੂਰਤ ਆ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਡਿਸਕਸ ਕੀਤਾ ਸੀ ਕਿ ਇੱਕ ਮਦਰ ਨੂੰ 911 ਕਾਲ ਕਰਕੇ ਏਅਰਲਿਫਟ ਕਰਕੇ ਆਪਣੇ ਬੱਚੇ ਨੂੰ ਹੋਸਪਿਟਲ ਦੇ ਵਿੱਚ ਲੈ ਕੇ ਜਾਣਾ ਪਿਆ। ਭਾਵੇਂ ਕਿ ਇਹਨਾਂ ਮੁਲਕਾਂ ਦੇ ਵਿੱਚ ਇਹੋ ਜਿਹੀਆਂ ਸੁਵਿਧਾਵਾਂ ਹੈਗੀਆਂ ਨੇ ਜਿੱਥੇ ਕਿ ਏਅਰਲਿਫਟ ਕਰਕੇ ਬੱਚੇ ਨੂੰ ਇਹ ਸੁਵਿਧਾ ਮਿਲ ਸਕਦੀ ਹੈ, ਇਹਦੇ ਲਈ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਇਹਨਾਂ ਮੁਲਕਾਂ ਦੇ। ਪਰ ਜਦੋਂ ਬੱਚੇ ਨੂੰ ਸਾਹ ਨਹੀਂ ਆ ਰਿਹਾ, ਇਮੀਜੀਏਟਲੀ ਤੁਸੀਂ ਬੱਚੇ ਨੂੰ ਕਿਵੇਂ ਹੈਂਡਲ ਕਰਨਾ ਹੈਗਾ ਆਰ ਐੱਸ ਵੀ ਦੇ ਵਿੱਚ ਜਦੋਂ ਬੱਚੇ ਨੂੰ, ਬੱਚੇ ਦੀ ਛਾਤੀ ਬਿਲਕੁਲ ਜਾਮ ਹੋ ਗਈ ਆ? ਸੋ ਇਹਦੇ ਵਿੱਚ ਡਾਕਟਰਸ ਨੇ ਪਹਿਲਾਂ ਕਿਹਾ ਕਿ ਤੁਹਾਨੂੰ ਪਹਿਲੇ ਸਿਮਟਮ ਆਉਣ ਲੱਗ ਜਾਂਦੇ ਆ। ਜੇ ਬੱਚੇ ਦਾ ਸਟਮਕ ਜ਼ਿਆਦਾ ਪੇਨ ਕਰਨ ਲੱਗ ਗਿਆ ਜਾਂ ਬੱਚੇ ਦੇ ਅੰਦਰ ਕੋਈ ਫਲੂਇਡ ਨਹੀਂ ਜਾ ਰਿਹਾ, ਤਾਂ ਤੁਹਾਨੂੰ 24 ਘੰਟੇ ਪਹਿਲਾਂ ਜਿਹੜੇ ਹੈਗੇ ਆ ਉਹ ਸਿਮਟਮਸ ਆਉਣ ਲੱਗ ਜਾਣਗੇ। ਜੇ ਕੋਵਿਡ ਦੀ ਅਸੀਂ ਗੱਲ ਕਰਦੇ ਹਾਂ ਤਾਂ ਕੋਵਿਡ ਦੇ ਵਿੱਚ ਸਾਨੂੰ ਪਤਾ ਸੀ ਕਿ ਸਾਡੀ ਸਮੈਲ, ਸਾਡਾ ਟੇਸਟ ਚੱਲਿਆ ਜਾਂਦਾ, ਜਾਂ ਤੁਹਾਨੂੰ ਉਹ ਵੀ ਸੇਮ ਜਿਹਦੇ 'ਚ ਲੰਗਸ ਨੂੰ ਆਪਣੀ ਚਪੇਟ ਦੇ ਵਿੱਚ ਲੈਂਦਾ ਹੈਗਾ ਕੋਵਿਡ, ਪਰ ਆਰ ਐੱਸ ਵੀ ਛੋਟੇ ਬੱਚਿਆਂ ਨੂੰ ਜ਼ਿਆਦਾ ਆਪਣੀ ਚਪੇਟ 'ਚ ਲੈਂਦਾ, ਕਿਉਂਕਿ ਇਹਦੇ ਨਾਲ ਅੱਗੇ ਸੀਵੀਅਰ ਨਮੋਨੀਆ ਹੋਣ ਦੇ ਚਾਂਸ ਹੁੰਦੇ ਆ। ਇਨਫਲੂਐਂਜ਼ਾ ਦੇ ਵਿੱਚ ਮੋਸਟਲੀ ਬੱਚੇ ਨੂੰ ਢਿੱਡ ਪੀੜ ਹੁੰਦੀ ਆ, ਸਟਮਕ, ਬੱਚਾ ਖਾਂਦਾ ਨਹੀਂ ਆ। ਸੋ
ਤੁਸੀਂ ਡਿਫਰੈਂਸ਼ੀਏਟ ਕਰ ਸਕਦੇ ਕਿ ਜਦੋਂ ਬੱਚੇ ਨੂੰ ਸਾਹ ਨਹੀਂ ਆ ਰਿਹਾ। ਡਾਕਟਰਸ ਨੇ ਵੀ ਇਹੀ ਕਿਹਾ ਕਿ ਇੱਕ ਕਲਿੱਪ ਹੈਗਾ ਛੋਟਾ ਜਿਹਾ ਜਿਹੜਾ ਕਿ ਉਹ ਫਿੰਗਰ 'ਤੇ ਲਾਉਂਦੇ ਆ, ਉਹ ਵੱਡਿਆਂ ਲਈ ਡਿਫਰੈਂਟ ਹੈ ਕਿਉਂਕਿ ਅਡਲਟਸ ਨੂੰ ਵੀ ਆਰ ਐੱਸ ਵੀ ਹੋ ਰਿਹਾ, ਪਰ ਬੱਚਿਆਂ ਨੂੰ ਇਹ ਸੀਵੀਅਰ ਜਾਂ ਬੱਚਿਆਂ ਲਈ ਰਿਸਕੀ ਇਸ ਕਰਕੇ ਆ ਕਿਉਂਕਿ ਬੱਚਿਆਂ ਦੀ ਇਹਦੇ ਨਾਲ ਡੈਥ ਹੋ ਰਹੀ ਹੈ। ਡੈਥ ਰੇਟ ਇਹਦੇ ਨਾਲ ਕਾਫੀ ਕੇਸ ਇਹੋ ਜਿਹਾ ਜਿਹਦੇ 'ਚ ਬੱਚਿਆਂ ਨੂੰ ਐਨ ਟਾਈਮ 'ਤੇ ਜਦੋਂ ਸੁਪਰਵਿਜ਼ਨ ਨਹੀਂ ਮਿਲੀ ਤਾਂ ਕਈ ਬੱਚਿਆਂ ਦੀ ਮੌਤ ਹੋ ਗਈ ਆ। ਸੋ ਉਹ ਇੱਕ ਛੋਟਾ ਜਿਹਾ ਕਲਿੱਪ ਫਿੰਗਰ 'ਤੇ ਲਾਉਂਦੇ ਆ ਜਿਹਦੇ ਤੋਂ ਤੁਹਾਡੇ ਸਾਹ ਲੈਣ ਦੀ ਜਿਹੜੀ ਹੈਗੀ ਆ ਉਹ ਦੇਖ ਲੈਂਦੇ ਆ ਕਿ ਕਿੰਨੀ ਤੇਜ਼ੀ ਨਾਲ ਬੱਚਾ ਸਾਹ ਲੈ ਰਿਹਾ। ਜਿਵੇਂ ਕੋਵਿਡ ਦੇ ਵਿੱਚ ਅਸੀਂ ਦੇਖਿਆ ਜਦੋਂ ਸਾਨੂੰ ਸਾਹ ਨਹੀਂ ਸੀ ਆ ਰਿਹਾ ਤਾਂ ਅਸੀਂ ਉਸ ਵਕਤ ਮਹਿਸੂਸ ਕੀਤਾ ਕਿ ਫਰੈਸ਼ ਹਵਾ 'ਚ ਜਿਹੜਾ ਅਸੀਂ ਆਰਾਮ ਨਾਲ ਸਾਹ ਲੈ ਰਹੇ ਹਾਂ ਉਹਦੀ ਕਿੰਨੀ ਵੈਲਿਊ ਆ। ਅਤੇ ਆਰ ਐੱਸ ਵੀ ਜਿਹੜਾ ਹੈਗਾ ਵਾਇਰਸ ਅਕਸਰ ਵਿੰਟਰਸ ਦੇ ਵਿੱਚ ਬੱਚਿਆਂ ਨੂੰ ਹੋ ਜਾਂਦਾ ਗਾ, ਪਰ ਇਸ ਵਾਰ ਇਹ ਜ਼ਿਆਦਾ ਸੀਵੀਅਰ ਆ। ਇਹਦੇ ਕਈ ਕਾਰਨ ਇਹ ਵੀ ਮੰਨੇ ਜਾ ਰਹੇ ਆ ਕਿ 2 ਸਾਲਾਂ ਦੇ ਵਿੱਚ ਅਸੀਂ ਬੱਚੇ ਨੂੰ ਮਾਸਕ ਪਵਾ ਕੇ 2 ਸਾਲ ਸਕੂਲ ਭੇਜਿਆ, ਹੁਣ ਜਦੋਂ ਮਾਸਕ ਜਿਹੜੇ ਹੈਗੇ ਮੈਂਡੇਟਰੀ ਖਤਮ ਹੋ ਗਿਆ, ਕਈ ਬੱਚੇ ਮਾਸਕ ਨਹੀਂ ਪਾ ਕੇ ਜਾ ਰਹੇ। ਸੋ ਇੱਕ ਦੂਜੇ ਤੋਂ ਉਹ ਕੋਲਡ, ਸਿੰਪਲ ਕੋਲਡ ਫਲੂ ਨੂੰ ਜਦੋਂ ਕੈਚ ਕਰਦੇ ਉਸ ਤੋਂ ਬਾਅਦ ਉਹ ਕਈ ਵਾਰੀ ਸੀਵੀਅਰ ਹੋ ਜਾਂਦਾ ਅਤੇ ਬੱਚੇ ਨੂੰ ਸਾਹ ਹੀ ਨਹੀਂ ਆਉਂਦਾ। ਉਹਨੂੰ ਅਸੀਂ ਆਰ ਐੱਸ ਵੀ ਰੈਸਪੀਰੇਟਰੀ ਵਾਇਰਸ ਕਹਿ ਰਹੇ ਹਾਂ, ਜਿਹਦੇ 'ਚ ਬੱਚੇ ਦੇ ਲੰਗਸ ਖਰਾਬ ਹੋ ਜਾਂਦੇ ਆ। ਉਸ ਤੋਂ ਬਾਅਦ ਕਈ ਵਾਰੀ ਉਹੀ ਇੰਨਾ ਜ਼ਿਆਦਾ ਵਾਇਰਸ ਖਰਾਬ ਕਰਦਾ ਕਿ ਲੰਗਸ ਦੇ ਨਾਲ ਪੈਂਕਰੀਆਸ ਅਤੇ ਲਿਵਰ ਨੂੰ ਵੀ ਇਫੈਕਟ ਕਰਦਾ। ਕਈ ਇਸ ਤਰ੍ਹਾਂ ਦੇ ਕੇਸ ਵੀ ਸਾਹਮਣੇ ਆਏ ਜਿਹਦੇ ਵਿੱਚ ਮਾਪਿਆਂ ਨੂੰ ਲੱਗਿਆ ਕਿ ਉਹਨਾਂ ਨੇ ਵੇਟ ਕਰਦੇ ਕਰਦੇ ਇੰਨੀ ਲੇਟ ਹੋ ਗਏ ਕਿ ਬੱਚੇ ਦੀ ਤਿੰਨੋਂ ਪੈਂਕਰੀਆਸ, ਲਿਵਰ ਅਤੇ ਬੱਚੇ ਦੇ ਲੰਗਸ ਆ ਜਿਹੜੇ ਉਹ ਇਹਦੇ ਨਾਲ ਇਫੈਕਟ ਹੋਏ ਆ। ਸੋ ਸਭ ਤੋਂ ਪਹਿਲਾਂ ਤਾਂ ਰੈਗੂਲਰ ਚੈੱਕਅਪ ਦੇ ਲਈ ਤੁਹਾਨੂੰ ਜਾਣਾ ਚਾਹੀਦਾ ਡਾਕਟਰ ਕੋਲ ਜਦੋਂ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚੇ ਨੂੰ ਸਾਹ ਦੇ ਵਿੱਚ ਜਾਂ ਬੱਚੇ ਦਾ ਨੱਕ ਬੰਦ ਰਹਿੰਦਾ ਹੈਗਾ, ਬਾਰ ਬਾਰ ਬੱਚੇ ਨੂੰ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਆਪਣੇ ਫੈਮਿਲੀ ਡਾਕਟਰ ਕੋਲ ਜ਼ਰੂਰ ਜਾਓ, ਕਿਉਂਕਿ ਅਕਸਰ ਤੁਹਾਨੂੰ ਫੈਮਿਲੀ ਡਾਕਟਰ ਪਹਿਲੀ ਸਟੇਜ ਦੇ ਉੱਤੇ ਪਫਰ ਦੇ ਦਿੰਦੇ ਆ ਬੱਚੇ ਨੂੰ ਕਿ ਜੇ ਉਹਨੂੰ ਸਕੂਲ 'ਚ ਵੀ ਜ਼ਰੂਰਤ ਆ ਜਾਂ ਨੋਰਮਲ ਹੈਗਾ। 2 ਤੋਂ 5 ਸਾਲ ਤੱਕ ਦੇ ਬੱਚਿਆਂ ਨੂੰ ਇੱਥੇ ਡਾਕਟਰ ਪਫਰ ਦੇ ਦਿੰਦੇ ਆ, ਪਰ ਜਦੋਂ ਇਹ ਬਹੁਤ ਜ਼ਿਆਦਾ ਵਰਸ ਹੋ ਜਾਂਦਾ ਫਿਰ ਫੈਮਿਲੀ ਕਲੀਨਿਕ 'ਚ ਤੁਹਾਨੂੰ ਜਾਣਾ ਪੈਂਦਾ, ਡਾਕਟਰ ਆਕਸੀਜਨ ਵੀ ਦਿੰਦੇ ਆ, ਅਤੇ ਜਦੋਂ ਇਹ ਬਹੁਤ ਹੀ ਜ਼ਿਆਦਾ ਸੀਵੀਅਰ ਹੋ ਜਾਂਦਾ ਫਿਰ ਤੁਹਾਨੂੰ ਹੋਸਪਿਟਲ ਦੀ ਐਮਰਜੈਂਸੀ 'ਚ ਜਾਣਾ ਪੈਂਦਾ, ਜਿੱਥੇ ਕਿ ਹੁਣ ਓਨਟਾਰੀਓ ਦੇ ਵਿੱਚ ਬੱਚਿਆਂ ਦੇ ਬੈੱਡ ਬਿਲਕੁਲ ਫੁੱਲ ਹੋਣ ਕਰਕੇ ਓਨਟਾਰੀਓ ਦੀ ਹੈਲਥ ਮਿਨਿਸਟਰ ਸਿਲਵੀਆ ਜੋਨਸ ਨੇ ਵੀ ਕਿਹਾ ਕਿ ਉਸ ਮਦਰ ਜਿਹੜੀ ਮਦਰ ਆਪਣੇ ਬੱਚੇ ਨੂੰ 911 ਕਾਲ ਕਰਕੇ ਏਅਰਲਿਫਟ ਕਰਕੇ ਕਿੰਗਸਟਨ ਦੇ ਹੋਸਪਿਟਲ ਲੈ ਕੇ ਗਈ, ਉਹਨਾਂ ਨੇ ਕਿਹਾ ਮਾਪਿਆਂ ਦੇ ਲਈ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ, ਜਦੋਂ ਇਹੋ ਜਿਹਾ ਮੁਸੀਬਤ ਦਾ ਟਾਈਮ ਆਉਂਦਾ ਤਾਂ ਇਹ ਬਹੁਤ ਵੱਡੀ ਗੱਲ ਆ ਕਿ ਇੱਕ ਨੇੜੇ ਦੇ ਹੋਸਪਿਟਲ ਦੇ ਵਿੱਚ ਬੱਚੇ ਨੂੰ ਜਗ੍ਹਾ ਨਹੀਂ ਮਿਲੀ ਅਤੇ 350 ਕਿਲੋਮੀਟਰ ਦੂਰ ਉਹ ਬੱਚਾ ਲੈ ਕੇ ਜਾਇਆ ਗਿਆ। ਸੋ ਉਹਨਾਂ ਨੇ ਵੀ ਇੱਥੋਂ ਤੱਕ ਕਿ ਸਾਰੇ ਪ੍ਰੀਮੀਅਰ ਮਿਲ ਕੇ ਫੈਡਰਲ ਸਰਕਾਰ ਤੋਂ ਵੀ ਹੈਲਥ ਕੇਅਰ ਫੰਡਿੰਗ ਦੇ ਵਿੱਚ ਮੰਗ ਕਰ ਰਹੇ ਨੇ। ਉਹਦਾ ਕਾਰਨ ਇਹ ਆ ਕਿ ਵਿੰਟਰ ਸੀਜ਼ਨ ਦੇ ਵਿੱਚ ਇੰਨਾ ਕੁ ਸਪਾਈਕ, ਇੰਨਾ ਕੁ ਸਰਜ ਆ ਇਹਨਾਂ ਕੇਸਾਂ ਦੇ ਵਿੱਚ ਕਿ ਬੱਚਿਆਂ ਦੀਆਂ ਸਰਜਰੀਜ਼ ਤੱਕ ਰੋਕੀਆਂ ਗਈਆਂ ਨੇ। ਸੋ ਸਭ ਤੋਂ ਪਹਿਲਾਂ ਡਾਕਟਰ ਕੋਲ ਜਾਣਾ ਜ਼ਰੂਰੀ ਆ ਜੇ ਇਹੋ ਜਿਹੇ ਸਿੰਪਟਮ ਆਉਂਦੇ ਆ। ਬੱਚੇ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਆ, ਕਿਉਂਕਿ ਜੇ ਬੱਚਾ ਤੰਦਰੁਸਤ ਆ ਤਾਂ ਮੇਰੇ ਹਿਸਾਬ ਨਾਲ ਸਾਰੀਆਂ ਮਦਰਸ ਇਹ ਚੀਜ਼ ਨੂੰ ਮਹਿਸੂਸ ਕਰਦੀਆਂ ਹੋਣਗੀਆਂ ਕਿ ਤੁਸੀਂ ਫਿਰ ਹੀ ਕੰਮ 'ਤੇ ਸੁਖਾਲੇ ਹੋ ਕੇ ਜਾ ਸਕਦੇ ਹੋ। ਜੇ ਸਾਰੀ ਰਾਤ ਬੱਚੇ ਨੂੰ ਸਾਹ ਨਹੀਂ ਆ ਰਿਹਾ ਜਾਂ ਬੱਚੇ ਨੂੰ ਲੱਗ ਰਿਹਾ ਕੋਲਡ, ਕਫ, ਫਲੂ, ਆਰ ਐੱਸ ਵੀ ਵਾਇਰਸ ਹੋ ਗਿਆ, ਮਦਰਸ ਦੇ ਲਈ ਤਾਂ ਇਹ ਬਹੁਤ ਹੀ ਪੈਨਿਕ ਕੰਡੀਸ਼ਨ ਹੁੰਦੀ ਆ। ਜੇ ਇੱਥੋਂ ਦੇ ਹੁਣ ਅਸੀਂ ਗੱਲ ਕੀਤੀ ਸੀ ਕਿ ਇੱਥੋਂ ਦੀਆਂ ਵੈਦਰ ਕੰਡੀਸ਼ਨਸ ਇੰਨੀਆਂ ਜ਼ਿਆਦਾ, ਕਿਉਂਕਿ -30 -40 ਟੈਂਪਰੇਚਰ ਹੁੰਦਾ, ਉਹਦੇ 'ਚ ਬੱਚਿਆਂ ਨੂੰ ਕੱਪੜੇ ਲੇਅਰਸ 'ਚ ਪਾਉਣੇ ਜ਼ਰੂਰੀ ਆ। ਨਾਲ ਹੀ ਨਾਲ ਬੱਚਿਆਂ ਨੂੰ ਜੇ ਅਸੀਂ ਪੰਜਾਬੀ ਘਰਾਂ ਦੀ ਗੱਲ ਕਰੀਏ ਤਾਂ ਅਕਸਰ ਅਸੀਂ ਪੰਜਾਬ ਦੇ ਵਿੱਚ ਗਰਾਰੇ ਕਰਦੇ ਹੁੰਦੇ ਸੀ, ਸੋ ਇੱਥੇ ਡਾਕਟਰਸ ਕਹਿੰਦੇ ਆ ਜਿਹਨੂੰ ਪੰਜਾਬੀ 'ਚ ਗਰਾਰੇ ਕਹਿੰਦੇ ਸੀ ਜਾਂ ਗਾਰਗਲਸ, ਪਾਣੀ 'ਚ ਨੂਣ ਪਾ ਕੇ ਅਕਸਰ ਬੱਚਿਆਂ ਨੂੰ ਕਿਹਾ ਜਾਂਦਾ ਕਿ ਬੱਚੇ ਦਾ ਗਲਾ, ਹਮੇਸ਼ਾ ਟਰਾਈ ਕਰੋ ਕਿ ਬੱਚੇ ਦਾ ਗਲਾ ਸਾਫ਼ ਹੋਵੇ। ਜਦੋਂ ਵੀ ਉਹ ਸਕੂਲ ਜਾਂਦਾ ਬੱਚਾ, ਬੱਚੇ ਦਾ ਨੱਕ ਅਤੇ ਗਲਾ ਸਾਫ਼ ਹੋਵੇ। ਬੱਚੇ ਦਾ ਗਲਾ ਸਾਫ਼ ਆ ਤੁਹਾਨੂੰ ਖੁਦ ਨੂੰ ਹੀ ਹੁੰਦਾ ਕਿ ਨਹੀਂ, ਕੋਲਡ ਕਫ ਤੋਂ ਪਹਿਲੀ ਸਟੇਜ ਦੇ ਵਿੱਚ ਹੀ ਅਸੀਂ ਬਚੇ ਹੋਏ ਹਾਂ। ਦੂਜਾ ਜਿਹੜੀਆਂ ਆਮ ਸਾਡੀਆਂ ਘਰੇਲੂ ਮਦਰਸ ਨੁਸਖੇ ਅਕਸਰ ਸਰਦੀਆਂ 'ਚ ਅਪਣਾਉਂਦੀਆਂ ਸੀ, ਕਿਉਂਕਿ ਇਹਨਾਂ ਘਰਾਂ ਦੇ ਵਿੱਚ ਹੀਟ ਆ। ਹੀਟ ਦੇ ਵਿੱਚ ਵੀ ਇੱਕ ਚੀਜ਼ ਹੈਗੀ ਹੈ ਕਿ ਜਦੋਂ ਹੀਟ ਦੇ ਵਿੱਚ ਰੈਗੂਲਰ ਬੱਚਾ ਰਹਿੰਦਾ, ਕਈ ਤਰ੍ਹਾਂ ਦੀਆਂ ਹੋਰ ਪ੍ਰੋਬਲਮਸ ਵੀ ਆਉਂਦੀਆਂ, ਉਹਦੇ 'ਚ ਇੱਕ ਸਾਹ ਦੀ ਪ੍ਰੋਬਲਮ ਵੀ ਹੈਗੀ ਆ, ਜਿਹਦੇ ਲਈ ਇੱਥੇ ਅਕਸਰ ਡਕਟ ਕਲੀਨਿੰਗ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਆ। ਸਾਰੀਆਂ ਮਦਰਸ ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਫੀਲ ਕਰਦੀਆਂ ਹੋਣਗੀਆਂ, ਬੱਚਿਆਂ ਦੀ ਕਈ ਵਾਰੀ ਰੈਸ਼ ਹੋ ਜਾਂਦੀ ਆ ਜਾਂ ਬੱਚਿਆਂ ਨੂੰ ਅਕਸਰ ਸਾਹ ਲੈਣ 'ਚ ਪ੍ਰੋਬਲਮ ਦਾ ਇੱਕ ਕਾਰਨ ਇਹ ਆ, ਜੇ ਘਰ ਦੇ ਵਿੱਚ ਰੈਗੂਲਰ ਡਕਟ ਕਲੀਨ ਨਹੀਂ ਹੋਈ ਤਾਂ ਬੱਚੇ ਦੀ ਜਿਹੜੇ, ਕਿਉਂਕਿ 3 ਤੋਂ 4 ਮਹੀਨੇ ਜਿਹੜੇ ਹੈਗੇ ਘਰਾਂ ਦੀਆਂ ਖਿੜਕੀਆਂ ਖੁੱਲ੍ਹਣੀਆਂ ਨਹੀਂ ਆ। ਸੋ ਇਹ ਕਈ ਕਾਰਨ ਨੇ ਜਿਨ੍ਹਾਂ
तो असी परहेज़ करके अपने बच्चे की पहली स्टेज दे विच जे घर प्रॉपर डक्ट क्लीनिंग हुई आ, बच्चों का असी रेगूलर चैकअप करा रहे हैं, बच्चों के कपड़े लेयर्स पा रहे हैं, सो ये पहले नॉर्मल तरीके है जिन्हां फ्लू तो नॉर्मल फ्लू तो बच सकते हो। तो जे आर एस वी दे चांस हैगी आ तां पहली स्टेज ते ही तुहानू तुहाडे डॉक्टर दस देंदे आ कि हाँ बच्चे नू पफर की लोड़ आ या बच्चे की कंजेशन छाती की प्रॉब्लम हो रही आ। डॉक्टर नू रेगुलरली मिलना बहुत जरूरी आ। अक्सर इत्थे विंटर्स दे सीजन तो पहला ही डॉक्टर फैमिली डॉक्टर अक्सर कहिंदे ने कि बच्चे नू फ्लू शॉट लगवा लो। वो फ्लू शॉट इस करके कहे जाते हैं कि इस बार किहड़े वायरस की सर्ज हो, मतलब किहड़े वायरस का ज़्यादा चांस आ कि वायरस आ जिहड़ा बच्चों नू या अडल्ट्स नू अपने चपेट च लै सकदा। इस बार भी डॉक्टर्स ने कहा सी कि बच्चों नू, क्योंकि कोविड दे विचों दो सालों के बाद असी निकले हाँ, साडा इम्यून सिस्टम कमज़ोर होया होया या असी एकदम बार विदाउट मास्क जा रहे हैं तो ये जिहड़ा आर एस वी वायरस हो सकता। हुण इहदा सब तो नॉर्मल तरीका जिहड़ा घर च असीं वरत सकदे हां, बार बार हाथ धोणे। असीं कोविड दे विच अक्सर कहिंदे हुंदे सी क्यों बार बार हाथ धो रहे हां, पर कोविड दे विच असीं इह चीज़ महसूस कीती आ कि जदों भी कोल्ड कफ फ्लू सानूं होया जे असीं हाथ धोणे आ या छिकण दे टाइम ही अपने स्कूल दे विच बच्चे नूं अक्सर कहिंदे कि इस तरह छिको, उहदा स्नीज़ करन दा उहनां दा परपज़ इही आ कि दूजे बच्चे नूं कोई इनफेक्शन ना होवे। सो ट्राई करिए कि जे इन्ने ठंडे मुल्कां दे विच असीं दो साल प्रिकॉशन लई आ तां जिहड़े छोटे बच्चे ने जिहड़े हजे हुणे हाले हुणे ही नवें नवें स्कूल जाण लगे आ, प्री स्कूलर जिहड़े हजे जे के चा एस के चा या ग्रेड वन चा, उन्हां बच्चों लई तां बेहद एहतियात वरती है, उन्हां नूं मास्क पा के भेजिए। कई वारी बच्चे कहिंदे नहीं कि असीं मास्क नहीं पाउणा, साडे क्लास दे जिहड़े दूजे बच्चे आ उन्हां ने नहीं पाया, पर ट्राई करिए कि बच्चों नूं समझा दईए कि नहीं तां इह वालियां कॉन्सीक्वेंसिज सानूं फेस करनियां पै सकदियां। और जदों एक बच्चा बीमार हुंदा ते मदर फादर मापियां दे लई उह बिपता बणी जांदी आ। फार्मेसीज ने भी कहा कि छेती छेती जदों पेरेंट्स कई पेरेंट्स ने जद्दोजहद की है तो फार्मेसी वाले कहते नहीं आ मेडिसिन है नहीं आ डॉक्टर कोल जाना पैना। सो कई तरह दी मुसीबतों तो बचण दे लई तुसी ये सिंपल नुस्खे अपना के अपने बच्चे नू आर एस वी वायरस तो बचा सकते हो। आस करते हैं कि प्राइम वूमेन की गलों चो गल की इस कड़ी नू तुसी पसंद किया होएगा। फिर एक वक्रे विषय के उत्ते गलबात लैके तुहाडे रूबरू होवांगे, तद तक लई दिओ इजाजत। जोश जज्बा हरमदान फतेह, देखते रहना प्राइम एशिया टीवी, तुहाडा अपना तुहाडे लई।